ਤੁਸੀਂ 300 ਤੇ 600 ਯੂਨਿਟ ਦੀ ਗੱਲ ਕੀਤੀ ਬਿਜਲੀ ਦੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਆਉਂਦੇ ਨੇ ਪੰਜਾਬ ਆ ਕੇ ਇੱਕ ਛੁੱਲੀ ਛੱਡ ਜਾਂਦੇ ਨੇ ਇਲੈਕਸ਼ਨਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ 400 ਤੇ 800 ਦੀ ਗੱਲ ਕਰ ਰਿਹਾ ਫਿਰ ਯਕੀਨ ਕਿੱਥੇ ਕੀਤਾ ਜਾਵੇ ਤੁਸੀਂ ਬਾਦਲ ਸਾਹਿਬ ਦੀ ਗੱਲ ਕਰਦੇ ਹਾਂ ਉਹਨਾਂ ਦੀ ਛੁੱਲੀ ਕਹੋ ਜਾਂ ਛੁਰਲਾ ਕਹੋ ਉਹ ਸਿੱਧੂ ਸਾਹਿਬ ਕਹਿੰਦੇ ਨੇ ਕਿ ਆਮ ਜਿਸ ਟਾਈਮ ਅਰਵਿੰਦ ਕੇਜਰੀਵਾਲ ਐਲਾਨ ਕਰਕੇ ਜਾਂਦੇ ਨੇ ਉਸ ਟਾਈਮ ਸਿੱਧੂ ਸਾਹਿਬ ਵੀ ਕਹਿੰਦੇ ਨੇ ਕਿ 4 ਰੁਪਏ ਯੂਨਿਟ ਕਰ ਦਾਂਗੇ ਪੰਜਾਬ ਵਿੱਚ ਬਿਜਲੀ ਜਾਗੇ ਤਾਂ ਸਹੀ ਆ ਸੁਣੀ ਤਾਂ ਹੈ ਗੱਲ ਉਹਨਾਂ ਨੇ ਸਮਾਧੀ ਤੋਂ ਬਾਹਰ ਆਏ एक्सेप्टेंस ही नहीं हो रही तहाडे अपने लोकां दे विच तहाडे अपने ही नेतावां दी एक्सेप्टेंस नहीं हो रही यही तो डेमोक्रेसी है जे साडी कोई कमी है तो साडा वर्कर सानू कह सकदा सत श्री अकाल तुसी वेख रहे हो सांझा टीवी मैं हाँ तुहाडे नाल प्रभानी अनेजा ते साडे खास प्रोग्राम बाई दा अखाड़ा विच तुहाडा सारयां दा स्वागत है अज बाई दे अखाड़ा विच साडे नाल मुलाकात कर रहे ने गढ़शंकर तो आम आदमी दे MLA जय सिंह रोड़ी जी सर सब तो पहलां तो बहुत बहुत स्वागत तुहाडा सांझा मेहरबानी थैंक यू अनेजा जी की हलचल चल रही है आम आदमी पार्टी दे विच भगवंत मान दी गल्लां किसी होर पार्टी दे नाल भी चल रही ने एक पासों खबरां ए वी ने कि भगवंत मान ही पंजाब दा आम आदमी पार्टी तो मुख्यमंत्री दा चेहरा भी हो सकदे ने किस तरीके दी इह सियासत खेडी जा रही आम आदमी पार्टी वालों नहीं आम आदमी पार्टी वालों तो सियासत जिहड़ी है पंजाब दे भविख नूं लै के जिहड़े है बड़े ग्राउंड लैवल ते साडे वर्कर जिहड़े ने उह लगे होए ने आम आदमी पार्टी दी जिहड़ी कंपेन इस टाइम हैगी आ उह जिहड़ी बिजली दी गरंटी दित्ती है असीं जिहड़ी 300 यूनिट एक महीने दी और 2 महीने की जी 600 यूनिट है जी जी कि हर वर्ग में है वह भावें SC है भावें BC है भावें जरनल आ भावें कोई मुलाजम आ जो घर का लोड जिन्ना भी है वो जो हर एक जिमें दिल्ली के फ्री बिजली दी जा रही है उ जी पैटर्न आते आप गरंटी कार्ड जोड़े आ पिंड जाके कर रहे हैं और जी मान साहब की तुम गल कही साड़ी पार्टी के प्रधान ने वह भी लगे हुए ने पार्टी के पार्टी के नाल लगे हुए ने या पार्टी के बाहर जाके गल् हो रही नहीं बहर तो कोई गल पर सुनी नहीं कोई चर्चा ने कि शायद किसी और पार्टी के नाल गठजोड़ कर सकते हैं नहीं नहीं देखो जी विरोधी पार्टियां ने उन्होंने कोल साडे लीडरशिप के खिलाफ साडी पार्टी की आइडियोलॉजी के अगेंस्ट जां साडे पार्टी के जिहड़े वर्कर उन्होंने खिलाफ अज तक उन्होंने कोल कुछ नहीं है वो सिर्फ गल्लां ही कर सकते हैं साडे जिहड़े विरोधी ने वो साडियां चर्चावां ही कर सकते हैं वो कदी क्योंकि इस तों अलावा साडे कोल उन्होंने कुछ कहण भी है नहीं ना वो की इल्जाम ला देणगे कि भगवंत मान ने कि किहदी जमीन हड़प ली है कि किहड़ा ढाबा हड़प लिया है या होर कर लेंगे क्योंकि ये जड़ा थोड़े दिन तक सारा स्पष्ट क्लीयर हो जूगा तो विरोधियों के जिहड़े पहला मूँह चुप होंगे तो हूँ फिर हो जाएंगे यानी कि भगवंत मान ही आम आदमी पार्टी का मुख्यमंत्री का चेहरा होंगे देखो ये पार्टी के अपने फैसले आ पार्टी के जो इंटरनल मामले आ जड़ा बहुत जल्द क्लीयर करता जाएगा रोड़ी साहब तुसी आइडियोलॉजी की गल कर रहे हो आम आदमी पार्टी के किसी भी लीडर नूं फड़ लो किसी भी सियासतदान नाल गल करो सिर्फ इक्को वर्ड तो हमेशा हुंगारा भरदे ने आइडियोलॉजी है कि आम आदमी पार्टी की आइडियोलॉजी आम आदमी पार्टी 2014 जिस टाइम पंजाब दे विच अपनी जड़ां नूं काबज़ करन आउंदी है उस टाइम इक्को आइडियोलॉजी कहती है कि आम लोगों की पार्टी भाई दूजी पार्टी नहीं है फिर आम लोग तो कदे सियासत के पिछे पैंदे नहीं आम लोग तो कदे पावर के पिछे पैंदे नहीं तुहाडे अंदर ही एक गेम चल रही है अंदर ही तुहाडे लड़ाइयां चल रही ने सिर्फ कुर्सी नूं लैके नहीं तुसीं आम आदमी पार्टी विच नहीं कह सकते हाँ कांग्रेस कह सकते हो क्योंकि सिद्धू साहब देख लो कैप्टन साहब देख लो अकाली दल च कह सकते हो ब्रह्म महिंद्रा जी देख लो मैं जी बेनती गल कर ब्रह्मपुरा जी देख लो ढींडसा साहब देख लो तो आम आदमी पार्टी की आइडियोलॉजी की तुम गल की है आम आदमी पार्टी की आइडियोलॉजी एको ही है कि जो एक MLA का इलाज फ्री है तो MLA बनाने वाले का भी इलाज फ्री होना चाहिए आम आदमी पार्टी की आइडियोलॉजी है कि जो MLA पेंशन है तो जोड़े 2004 तो बाद पेंशन सरकारी बंद की मुलाजमान वो पेंशन भी लगनी चाहिए आम बच्चा ਜਿਵੇਂ ਆਪਾਂ ਇਹ ਨਹੀਂ ਕਿ ਗੱਲਾਂ ਕੀਤੀਆਂ ਅਸੀਂ ਕਰਕੇ ਦਿਖਾਇਆ ਇਹ ਕਿ ਇੱਕ ਚੌਕੀਦਾਰ ਦਾ ਬੱਚਾ ਔਰ ਇੱਕ ਮੁੱਖ ਮੰਤਰੀ ਦਾ ਬੱਚਾ ਇੱਕੋ ਸਕੂਲ 'ਤੇ ਇੱਕੋ ਬੈਂਚ 'ਤੇ ਬਿਠਾ ਕੇ ਪੜ੍ਹਾ ਕੇ ਦਿਖਾਏ ਆ ਉਹੀ ਪੰਜਾਬ 'ਚ ਕਰਕੇ ਦਿਖਾਵਾਂਗੇ ਇਹ ਦਿੱਲੀ ਦੀ ਗੱਲ ਤੁਸੀਂ ਕਰ ਰਹੇ ਹੋ ਲੇਕਿਨ ਜਿਹੜੇ ਦਿੱਲੀ ਵਾਲੇ ਤੁਹਾਡੇ ਏਜੰਡੇ ਸੀਗੇ ਦਿੱਲੀ ਵਾਲੇ ਜਿਹੜੇ ਇਲੈਕਸ਼ਨ ਪਲਾਨ ਸੀਗੇ ਪੰਜਾਬ ਦੇ ਵਿੱਚ ਉਹ ਚੀਜ਼ਾਂ ਨਹੀਂ ਹੋ ਸਕਦੀਆਂ ਪੰਜਾਬ ਇਜ਼ ਕੰਪਲੀਟਲੀ ਡਿਫਰੈਂਟ ਸਟੇਟ ਔਰ ਦਿੱਲੀ ਨੂੰ ਤੁਸੀਂ ਬਿਲਕੁਲ ਕੰਪੇਅਰ ਨਹੀਂ ਕਰ ਸਕਦੇ ਆਪਸ ਦੇ ਵਿੱਚ ਨਹੀਂ ਪੰਜਾਬ ਦੇ ਲੋਕਾਂ ਦਾ ਇਲਾਜ ਫ੍ਰੀ ਕੀ ਨਹੀਂ ਹੋ ਸਕਦਾ ਪੰਜਾਬ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਨੂੰ ਕੀ ਕੁਆਲਿਟੀ ਐਜੂਕੇਸ਼ਨ ਨਹੀਂ ਚਾਹੀਦੀ ਪੰਜਾਬ ਦੇ ਬੱਚਿਆਂ ਨੂੰ ਕੀ ਰੁਜ਼ਗਾਰ ਨਹੀਂ ਚਾਹੀਦਾ ਪੰਜਾਬ ਦੇ ਵਿੱਚ ਜਦੋਂ ਤੁਸੀਂ ਦੇਖੋ ਕਿ ਇੱਕ ਪੀਣ ਵਾਲਾ ਪਾਣੀ ਜਿਹੜਾ ਆ ਉਹਦੇ ਲਈ ਵੀ ਲੋਕ ਤਰਸ ਰਹੇ ਨੇ 75 ਸਾਲ ਤੋਂ ਉਹਨੂੰ ਵੀ ਟੂਟੀਆਂ ਦੇ ਬਿੱਲ ਲਗਾਏ ਹੋਏ ਨੇ ਕਿ ਉਹ ਮੁਫਤ ਨਹੀਂ ਮਿਲ ਸਕਦਾ ਸਾਡੇ ਕਹਿਣ ਦਾ ਭਾਵ ਕੀ ਆ ਕਿ ਜੋ ਅੱਜ ਤੱਕ ਇਹਨਾਂ ਨੇਤਾਵਾਂ ਨੇ
ਇਹਨਾਂ ਦੇਸ਼ ਦੇ ਸਾਡੇ ਜਿਨ੍ਹਾਂ ਨੇ ਖੋਖਲਾ ਕੀਤਾ ਹੈ ਜੋ ਉਹ ਹੜੱਪ ਕਰ ਸਕਦੇ ਨੇ ਉਹਨਾਂ ਨੂੰ ਸੁਵਿਧਾਵਾਂ ਮਿਲ ਸਕਦੀਆਂ ਨੇ ਅਤੇ ਆਮ ਲੋਕਾਂ ਨੂੰ ਸੁਵਿਧਾਵਾਂ ਕਿਉਂ ਨਹੀਂ ਮਿਲ ਸਕਦੀਆਂ? ਕੀ ਪੰਜਾਬ ਦਾ ਅੱਜ ਨਸ਼ਾਖੋਰੀ ਖਤਮ ਨਹੀਂ ਹੋਣੀ ਚਾਹੀਦੀ? ਕੀ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਚਾਹੀਦਾ? ਇਹੀ ਤਾਂ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ, ਇਹੀ ਦਿੱਲੀ ਵਿੱਚ ਕੀਤਾ ਹੈ, ਕਿਉਂਕਿ ਦਿੱਲੀ ਵਿੱਚ ਵੀ ਅਸੀਂ ਇੱਕ ਗੱਲ ਕਹੀ ਸੀ ਜੇ ਕੰਮ ਕੀਤਾ ਤਾਂ ਵੋਟ ਪਾ ਦਿਓ, ਨਹੀਂ ਰਹਿਣ ਦਿਓ, ਬਾਹਰ ਤੋਂ 63 ਸੀਟਾਂ ਫਿਰ ਜਿਤਾ ਕੇ ਦੇ ਭੇਜਿਆ ਤੀਜੀ ਵਾਰ। ਅੱਜ ਪੰਜਾਬ ਦੇ ਵਿੱਚ ਵੀ ਉਹੀ ਲੋਕ ਚਾਹੁੰਦੇ ਨੇ ਕਿ ਚੰਗੀ ਐਜੂਕੇਸ਼ਨ ਚਾਹੁੰਦੇ ਨੇ, ਚੰਗੀ ਹੈਲਥ ਚਾਹੁੰਦੇ ਨੇ, ਇਨਵਾਇਰਮੈਂਟ ਸਾਫ਼ ਸੁਥਰਾ ਚਾਹੁੰਦੇ, ਇੰਪਲਾਇਮੈਂਟ ਚਾਹੁੰਦੇ ਨੇ, ਨਸ਼ਾਖੋਰੀ ਬੰਦ ਚਾਹੁੰਦੇ ਨੇ, ਭ੍ਰਿਸ਼ਟਾਚਾਰ ਬੰਦ ਚਾਹੁੰਦੇ ਨੇ, ਇਹੀ ਤਾਂ ਏਜੰਡੇ ਨੇ ਦੇਸ਼ ਦਾ। ਸਾਡੇ ਦਾ ਜਿਹੜਾ ਆ ਮੇਨ ਮੂਲ ਜਿਹੜੀ ਗੱਲ ਕਿੱਥੋਂ ਰਹਿ ਗਈ ਆ ਕਿ ਇਹੀ ਸੀ ਕਿ ਸਾਡੇ ਦੇਸ਼ ਨੂੰ ਭ੍ਰਿਸ਼ਟਾਚਾਰ ਨੇ ਜਿਹੜਾ ਖੋਖਲਾ ਕਰ ਦਿੱਤਾ। ਆਮ ਆਦਮੀ ਪਾਰਟੀ, ਮੈਂ ਤੁਹਾਨੂੰ ਗੱਲ ਕਰਦੇ ਹਾਂ ਕਿ ਜਦੋਂ ਪਹਿਲਾਂ 49 ਦਿਨ ਦੀ ਸਰਕਾਰ ਆਈ ਆ ਉਹ ਉਦੋਂ ਕਰਕੇ ਦਿਖਾਇਆ ਉਹਨਾਂ ਨੇ, ਦੂਜੀ ਵਾਰ 67, ਤੀਜੀ ਵਾਰ 63, ਫੁੱਲ ਮੈਜੋਰਟੀ ਦੇ ਵਿੱਚ ਰਿਕਾਰਡ ਆ ਪੂਰੇ ਦੇਸ਼ ਛੱਡ ਕੇ ਪੂਰੇ ਵਰਲਡ ਤੁਸੀਂ ਗੱਲ ਕਰ ਲਓ ਕਿ ਇੰਨੀ ਫੁੱਲ ਮੈਜੋਰਟੀ 'ਚ ਕਦੀ ਵੀ ਕਿਸੇ ਨੇ। ਰੋੜੀ ਸਾਹਿਬ, ਤੁਹਾਨੂੰ ਲੱਗਦਾ ਦਿੱਲੀ ਦਾ ਡੰਕਾ ਵਜਾ ਕੇ ਤੁਸੀਂ ਪੰਜਾਬ ਵਿੱਚ ਚੋਣਾਂ ਜਿੱਤ ਸਕਦੇ ਹੋ? ਨਹੀਂ, ਸਾਡੀ ਪਾਰਟੀ ਦੀ ਜੋ ਪ੍ਰਾਪਤੀਆਂ ਉਹ ਦੱਸਾਂਗੇ ਨਾ, ਜੋ ਅਸੀਂ ਜਿੱਥੇ ਕੰਮ ਕੀਤਾ ਉਹਦੀ ਗੱਲ ਕਿਉਂ ਨਹੀਂ ਕਰਾਂਗੇ? ਕਿਉਂਕਿ ਅਸੀਂ ਦੱਸਾਂਗੇ, ਕਿਉਂਕਿ ਅੱਜ ਆਈਡੀਓਲੋਜੀ ਤੁਸੀਂ ਗੱਲ ਕੀਤੀ ਆ, ਅਸੀਂ ਗੱਲ ਕਰ ਰਹੇ ਹਾਂ ਕਿ ਸਾਡੀ ਉਸ ਪਾਰਟੀ ਦੇ ਅਸੀਂ ਮੈਂਬਰ ਹਾਂ, ਅਸੀਂ ਉਸ ਪਾਰਟੀ ਦੇ MLA ਹਾਂ, ਸਾਡੀ ਪਾਰਟੀ ਕਹਿੰਦੀ ਹੈ ਕਿ ਜੋ ਅਸੀਂ ਮੈਨੀਫੈਸਟੋ ਦੇ ਵਿੱਚ ਲੈ ਕੇ ਆਵਾਂਗੇ ਉਹ ਅਸੀਂ ਪੂਰਾ ਕਰਕੇ ਦਿਖਾਵਾਂਗੇ ਔਰ ਕਰਕੇ ਦਿਖਾਇਆ। ਕਿਉਂਕਿ ਅਸੀਂ ਕਹਿੰਦੇ ਹਾਂ ਕਿ ਜਿਹੜਾ ਮੈਨੀਫੈਸਟੋ ਆ ਉਹ ਲੀਗਲ ਡਾਕੂਮੈਂਟ ਚਾਹੀਦਾ, ਉਹਦੇ ਵਿੱਚ ਅਸੀਂ ਕਰਕੇ ਦਿਖਾਇਆ, ਅਸੀਂ ਜੋ ਕਿਹਾ ਉਹ ਕੀਤਾ। ਇਹਨਾਂ ਵਾਂਗ ਨਹੀਂ ਕਿ ਆਪਾਂ ਕਹਿਤਾ ਕਿ ਤੁਹਾਨੂੰ 2500 ਬੁਢਾਪਾ ਪੈਨਸ਼ਨ ਦੇਵਾਂਗੇ ਅਤੇ 1500 ਹਜੇ ਤੱਕ ਨਹੀਂ ਮਿਲੀ, ਦੂਜੀ ਪਾਰਟੀ ਆ ਵਾਂਗੂ ਕਹਿੰਦੇ ਪਾਣੀ 'ਚ ਬੱਸਾਂ ਚਲਾਵਾਂਗੇ, ਮੰਗਲ ਗ੍ਰਹਿ 'ਤੇ ਰੈਲੀ ਕਰਾਂਗੇ, ਉੱਦਾਂ ਦੀਆਂ ਸਾਡੀ ਕੋਈ ਆਈਡੋਲੋਜੀ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਘਰ ਵਿੱਚ ਜਿਹੜਾ ਬਿਮਾਰ ਬੈਠਾ ਉਹਦਾ ਇਲਾਜ ਕਰਾਂਗੇ, ਜਿਹੜਾ ਬੱਚਾ ਜਿਹਦੇ ਮਾਂ ਬਾਪ ਅੱਜ ਫੀਸ ਦੇਣ ਲਈ ਤੰਗ ਹੋਏ ਪਏ ਨੇ ਉਹਨਾਂ ਬੱਚਿਆਂ ਨੂੰ ਅਸੀਂ ਜਿਹੜੀ ਆ ਐਜੂਕੇਸ਼ਨ ਦੇਵਾਂਗੇ। ਜਿਹੜੇ ਆਮ ਬੇਸਿਕ ਲੋੜਾਂ ਨੇ, ਬਿਜਲੀ ਹੋ ਗਈ, ਪਾਣੀ ਹੋ ਗਿਆ, ਇਹ ਅਸੀਂ ਆਮ ਲੋਕਾਂ ਦੀ ਪਹੁੰਚ ਵਿੱਚ ਕਰਾਂਗੇ। ਤੁਸੀਂ 300 ਅਤੇ 600 ਯੂਨਿਟ ਦੀ ਗੱਲ ਕੀਤੀ ਬਿਜਲੀ ਦੀ, ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਆਉਂਦੇ ਨੇ ਪੰਜਾਬ ਆ ਕੇ ਇੱਕ ਛੁਰਲੀ ਛੱਡ ਜਾਂਦੇ ਨੇ ਇਲੈਕਸ਼ਨਸ ਨੂੰ ਲੈ ਕੇ, ਸ਼੍ਰੋਮਣੀ ਅਕਾਲੀ ਦਲ 400 ਅਤੇ 800 ਦੀ ਗੱਲ ਕਰ ਰਿਹਾ, ਫਿਰ ਯਕੀਨ ਕਿੱਥੇ ਕੀਤਾ ਜਾਵੇ? ਯਾਨੀ ਸਾਰੇ ਸਿਆਸਤਦਾਨ, ਸਾਰੀਆਂ ਪਾਰਟੀਆਂ ਹੈ ਤਾਂ ਇੱਕੋ ਨੇ, ਇਹ ਤਾਂ ਜਿਹੜੇ ਦਾਅਵੇ ਖੋਖਲੇ ਦਾਅਵੇ ਹੁੰਦੇ ਨੇ ਬਾਅਦ 'ਚ ਇਹਨਾਂ ਨੂੰ ਵਾਅਦਿਆਂ 'ਚ ਕਨਵਰਟ ਨਹੀਂ ਕੀਤਾ ਜਾਂਦਾ? ਸ਼ੁਰਲੀ ਤਾਂ ਕਹਿ ਸਕਦੇ ਹੋ ਜੇ ਅਸੀਂ ਨਾ ਕੀਤਾ ਹੋਵੇ। ਦਿੱਲੀ ਦੇ ਵਿੱਚ ਜਿੱਥੇ ਸਾਡੀ ਸਰਕਾਰ ਹੈ 75% ਲੋਕਾਂ ਦਾ ਬਿਜਲੀ ਦਾ ਬਿੱਲ ਨਹੀਂ ਆਇਆ। ਤੁਸੀਂ ਬਾਦਲ ਸਾਹਿਬ ਦੀ ਗੱਲ ਕਰਦੇ, ਹਾਂ ਉਹਨਾਂ ਦੀ ਸ਼ੁਰਲੀ ਕਹਿ ਲਓ ਜਾਂ ਸ਼ੁਰਲਾ ਕਹਿ ਲਓ, ਪੰਜਾਬ ਦੇ ਬਿਜਲੀ ਦੇ ਹਾਲਾਤਾਂ ਤੋਂ ਤੁਸੀਂ ਸ਼ਾਇਦ ਜਾਣੂ ਹੀ ਹੋਗੇ ਰੋੜੀ ਸਾਹਿਬ। ਮੈਂ ਚੰਗੀ ਤਰ੍ਹਾਂ ਜਾਣੂ ਹਾਂ ਜੀ, ਅਸੀਂ ਹਰ ਵਿਧਾਨ ਸਭਾ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਵੀ ਲੈ ਕੇ ਆਏ ਹਾਂ, ਇਸ ਵਾਰ ਵੀ ਲੈ ਕੇ ਆਏ ਹਾਂ, ਹੁਣ ਜਿਹੜਾ ਥੋੜ੍ਹੇ ਦਿਨਾਂ ਤੱਕ ਸੈਸ਼ਨ ਆ ਰਿਹਾ ਉਹਦੇ ਵਿੱਚ ਫਿਰ ਲੈ ਕੇ ਆਵਾਂਗੇ। ਕਿਉਂਕਿ ਅੱਜ ਬਿਜਲੀ ਪੰਜਾਬ ਦੇ ਵਿੱਚ ਮਹਿੰਗੀ ਕਿਉਂ ਆ? ਮਹਿੰਗੀ ਪਿੱਛੇ ਹੋਣ ਦਾ, ਲੋਕਾਂ ਦੇ ਹਜ਼ਾਰਾਂ ਰੁਪਏ ਬਿਜਲੀ ਦੇ ਬਿੱਲ ਆਉਣ ਦਾ ਕਾਰਨ ਕੀ ਹੈ? ਉਹਦਾ ਸਭ ਤੋਂ ਵੱਡਾ ਕਾਰਨ ਬਾਦਲ ਸਾਹਿਬ ਹੀ ਰਹੇ ਆ, ਜਿਨ੍ਹਾਂ ਨੇ 3 ਥਰਮਲ ਪਲਾਂਟਾਂ ਦੇ ਨਾਲ ਸਮਝੌਤੇ ਕੀਤੇ, ਉਹ ਵੀ ਗਲਤ ਸਮਝੌਤੇ ਕੀਤੇ, ਜਿਹਦੇ ਵਿੱਚ ਉਹਨਾਂ ਨੇ ਸਮਝੌਤਾ ਇਹ ਕਰ ਲਿਆ ਕਿ ਅਸੀਂ ਬਿਜਲੀ ਖਰੀਦੀਏ ਭਾਵੇਂ ਨਾ ਖਰੀਦੀਏ ਅਸੀਂ ਤੁਹਾਨੂੰ ਬਿੱਲ ਪਾਵਾਂਗੇ। ਉਸੇ ਟਾਈਮ ਗੁਜਰਾਤ ਦੇ ਵਿੱਚ ਸਮਝੌਤੇ ਹੁੰਦੇ ਨੇ, ਉਹਨਾਂ ਨੇ ਇਹ ਸਮਝੌਤਾ ਕੀਤਾ ਕਿ ਜੇ ਅਸੀਂ ਬਿਜਲੀ ਖਰੀਦਾਂਗੇ ਤਾਂ ਅਸੀਂ ਬਿੱਲ ਦੇਵਾਂਗੇ। ਅੱਜ ਜੇਕਰ ਲੋਕਾਂ ਦਾ ਉਹ ਕਹਿੰਦੇ ਕਿ ਅਸੀਂ ਜਿਹੜੇ SC ਪਰਿਵਾਰ ਨੇ, BC ਪਰਿਵਾਰ ਹੈ, 200 ਯੂਨਿਟ ਦਿੱਤੀ ਹੋਈ ਹੈ, ਉਹਨਾਂ ਦੇ ਕਦੇ ਮਾੜਾ ਮੋਟਾ ਜੇ ਗੀਜ਼ਰ ਲੱਗਾ ਘਰ 'ਚ, ਕੋਈ ਨਲਕੇ ਦੀ ਮੋਟਰ ਲੱਗੀ ਆ, ਕੋਈ ਪੱਠਿਆਂ ਦੀ ਮੋਟਰ ਲੱਗੀ ਆ, ਉਹਨੂੰ ਤਾਂ ਆਨੇ ਬਹਾਨੇ ਕਰਕੇ ਮੁੜ ਕੇ ਫੇਰ ਲਾਉਂਦੇ ਨੇ। ਲੋਕ ਫਾਈਲਾਂ ਲੈ ਕੇ ਆਪਣੇ ਬਿਜਲੀ ਘਰ ਸਾਲ ਸਾਲ ਘੁੰਮਦੇ ਰਹਿੰਦੇ ਨੇ, ਉਹਨਾਂ ਦਾ ਬਿੱਲ ਮਾਫ਼ ਨਹੀਂ ਹੋ ਰਿਹਾ। ਮੇਰੇ ਕਹਿਣ ਦਾ ਕੀ ਭਾਵ ਆ, ਅੱਜ ਮਹਿੰਗੀ ਬਿਜਲੀ ਜੇਕਰ ਪੰਜਾਬ ਇਹ ਸੰਤਾਪ ਹੰਡਾਰਿਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਆ, ਉਸ ਤੋਂ ਬਾਅਦ ਕੈਪਟਨ ਸਾਹਿਬ ਦੇ ਜਿਹੜੇ ਆਪਣੇ ਪ੍ਰਧਾਨ ਰਹੇ ਨੇ ਕਾਂਗਰਸ ਦੇ ਜਾਖੜ ਸਾਹਿਬ, ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਕਿ ਕੈਪਟਨ ਸਾਹਿਬ ਨੂੰ ਮੁੱਖ ਮੰਤਰੀ ਬਣਾ ਦਿਓ ਪੰਜਾਬ ਦੇ ਵਿੱਚ। ਕਹਿੰਦੇ ਸਭ ਤੋਂ ਪਹਿਲਾਂ ਕੈਬਨਿਟ ਦਾ, ਸਾਡਾ ਕੈਬਨਿਟ ਦਾ ਫੈਸਲਾ ਹੋਊਗਾ ਕਿ ਬਿਜਲੀ ਸਮਝੌਤੇ ਅਸੀਂ ਰੱਦ ਕਰਾਂਗੇ। 4.5 ਸਾਲ ਬੀਤ ਗਏ ਆ ਅਤੇ ਹੁਣ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਕਰਨ ਜਾ ਰਹੇ ਹਾਂ, ਫਿਰ ਪਤਾ ਨਹੀਂ ਕਿਹੜੀ ਬਿੱਲੀ ਛਿੱਕ ਜਾਂਦੀ ਆ ਅਤੇ ਕਹਿੰਦੇ ਹੁਣ ਅਸੀਂ ਕਰ ਨਹੀਂ ਸਕਦੇ। ਪਰ ਅਸੀਂ ਕਿਹਾ ਕਿ ਅਸੀਂ ਉਹ ਹਾਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ, ਜੋ ਕਿਹਾ ਉਹ ਕੀਤਾ ਆ, ਜੋ ਹੁਣ ਕਹਾਂਗੇ ਉਹ ਕਰਾਂਗੇ। ਹੁਣ ਤਾਂ ਜਾਖੜ ਸਾਹਿਬ ਨੇ ਨਹੀਂ ਕਿਹਾ, ਹੁਣ ਤਾਂ ਸਿੱਧੂ ਸਾਹਿਬ ਕਹਿੰਦੇ ਨੇ ਕਿ ਆਮ ਆਦ ਜਿਸ ਟਾਈਮ ਅਰਵਿੰਦ ਕੇਜਰੀਵਾਲ ਐਲਾਨ ਕਰਕੇ ਜਾਂਦੇ ਨੇ ਉਸ ਟਾਈਮ ਸਿੱਧੂ ਸਾਹਿਬ ਵੀ ਕਹਿੰਦੇ ਨੇ ਕਿ 4 ਰੁਪਏ ਯੂਨਿਟ ਕਰ ਦਾਂਗੇ ਪੰਜਾਬ ਵਿੱਚ ਬਿਜਲੀ। ਜਾਗੇ ਤਾਂ ਸਹੀ ਆ, ਸੁਣੀ ਤਾਂ ਹੈ ਗੱਲ, ਉਹਨਾਂ ਨੇ ਸਮਾਧੀ ਤੋਂ ਬਾਹਰ ਆਏ ਪਰ ਹੁਣ ਫਿਰ ਆ ਮਹੀਨੇ ਕੁ ਤੋਂ ਚੁੱਪ ਕਰਾਤੇ ਉਹਨਾਂ ਨੇ, ਕਿਉਂਕਿ ਇੱਕ ਵਾਰ ਤਾਂ ਸਿੱਧੂ ਸਿੱਧੂ ਹੋ ਗਈ ਅਤੇ ਮੁੜ ਕੇ ਫਿਰ ਸਿੱਧੂ ਸਾਹਿਬ ਨੂੰ ਕਿਹਾ ਸਿੱਧੂ ਸਾਹਿਬ ਤੁਹਾਡੇ ਕੋਲ ਤਾਕਤ ਆ ਗਈ ਆ। ਇੱਕ ਟਾਈਮ ਤਾਂ ਉਹ ਵੀ ਰਿਹਾ ਕਿ ਤੁਸੀਂ 3-4 ਜਣੇ ਸਿੱਧੂ ਸਾਹਿਬ ਦੇ ਬਹੁਤ ਮੁਰੀਦ ਰਹੇ ਹੋ ਜਿਸ ਟਾਈਮ ਆਮ ਆਦਮੀ ਪਾਰਟੀ ਦੇ ਵਿੱਚ ਸਿੱਧੂ ਸਾਹਿਬ ਦੀ ਸ਼ਮੂਲੀਅਤ ਹੋਣ ਦੀ ਗੱਲ ਹੋ ਰਹੀ ਸੀਗੀ। ਨਹੀਂ, ਮੁਰੀਦ ਵਾਲੀ ਗੱਲ ਨਹੀਂ, ਅਸੀਂ ਇਹ ਕਹਿੰਦੇ ਹਾਂ ਕਿ ਸਿੱਧੂ ਸਾਹਿਬ ਨੂੰ ਹੁਣ ਤਾਕਤ ਮਿਲ ਚੁੱਕੀ ਆ, ਸਿੱਧੂ ਸਾਹਿਬ ਪੰਜਾਬ ਦੇ ਪ੍ਰਧਾਨ ਲੱਗ ਚੁੱਕੇ ਆ, ਉਹ ਕਾਂਗਰਸ ਦੇ MLA ਵੀ ਆ, MLA ਮੰਤਰੀ ਵੀ ਰਹੇ ਆ, ਉਹਨਾਂ ਨੂੰ ਹੁਣ ਸਿਰਫ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਕੰਮ ਕਰਕੇ
सुखपाल सिंह खहरा साहब, भावें हुण सुखपाल सिंह खहरा आम आदमी पार्टी दे विच ने, लेकिन उस टाइम ओपोजिशन दे लीडर सीगे जिस टाइम उन्होंने यह गल कही सी। और बाकी तमाम लीडर, अमन अरोड़ा जी भी हो गए, उन्होंने यह गल नूं कबूलिया है कि साड़ी पार्टी दे विच हर कोई बॉस बनना चाहता सी, इस करके असी हार दा भी मूव वेख्या और साड़ी पार्टी दे विच इसे करके हले तक खिचोतान चल रही है। चलो जे कुछ कमियां रहियां होणगियां तां असी उहदा खमियाजा भी पुट्टे आ। साडी कोशिश इही आ कि साडे जो कमियां ने असी उहनां नूं दूर करिए और पंजाब दे भविख दे लई असी जिहड़ी इक चंगी जिहड़ी लोग उम्मीद करते हैं। रोड़ी साहब, तुसीं मेरे सवाल नूं मैनूं लगदा शायद चंगी तरह सुनिया नहीं है, जवाब तुसीं देना नहीं चाहुंदे इस गल दा। मेरा सवाल है कि यह खिचोतान क्यों आम आदमी पार्टी ना, आम लोगों की आइडियोलॉजी ना, कितने गई हो आइडियोलॉजी? यह तो फिर सत्ता की कुर्सी की भुख है, आपस ही जब लड़े जाना कुर्सियों के लिए तो फिर तो सत्ता की भुख है। तुसी गल खहरा साहब की करते हो, तुसी गल होर करते हो, मैं जिहड़ी गल मैं संदोआ साहब की भी करती हूं। उन्होंने टपूसी मारी सी कांग्रेस के विच, फिर उन्होंने खमियाजा भी, फिर उन्होंने शायद होया कि मेरी दाल नहीं गलती भी, उत्थे भी मैंने कोई नहीं पुछता, फिर वापस मुड़ तो आम आदमी पार्टी चले। नहीं चलो जे उन्होंने की सी तो उन्होंने नुकसान भी होया ना, तो जिहड़ा एक इमेज आ उहदे ते एक धब्बा भी लगता। तुसी आप गल समझदे हो, जेकर किसी ने कुछ किया आ तां उह लोक जवाब देणगे, लोक समझणगे। पर साडी जिहड़ी आम आदमी पार्टी दी आइडियोलॉजी आ, साडी जिहड़ी विचारधारा आ, मैं उहदी गल करनी चाहुंदा। साडी विचारधारा इही आ अनिजा जी कि असी जिहड़े आम लोक ने, जिहड़े 75 साल तों अज संताप भोग रहे ने, मैं तां इह समझ कहूँगा क्योंकि साडे शहीदां ने। लोहड़ी साहब, मेरे सवाल दा जवाब है नहीं है। नहीं, मैं जिहड़ी गल कह रहा पहलां पूरा सुण लो, फिर तुसी उस तों बाद गल कर लो। बोलो। मैं यह कहना चाह रहा कि जिहड़े साडे शहीदां ने सुपने देखे सी आजादी दे, साडी आम आदमी पार्टी दी आइडियोलॉजी यह आ कि असी उन्हां सुपनिआं नूं पूरा करना चाहुंदे आ। जेकर कोई व्यक्ति विशेष विच इहदे विच कोई अपनी कोई मनोकामना रखदा जां कोई होर कर सकदा, क्योंकि पार्टी बहुत वड्डी हुंदी, इहदे विच अनेकां बंदे आउंदे आ, अनेकां जांदे आ, उहनां दे विच जेकर किसे दे विच कोई, तुसीं जिहड़ी गल कह रहे हो कि मैं थोड़ा स्टीक जवाब दे दिंदा, जे कोई व्यक्ति विशेष जेकर उहदे विच कोई कमी आ तां लोक उहदा जवाब दे दिंदे आ। कमी तो पूरी पार्टी च नज़र आती है, एक मच्छी पूरे तालाब नू गंदा करती है, तो अगर तो पार्टी दे विच कोई एक मैंबर करप्ट हो रहा है, यानी वो गलत राह ते जा रहा है, तो बदनाम तो पूरी पार्टी हो रही है। नहीं, लोग समझते हैं क्योंकि आम आदमी पार्टी को तालाब नहीं है, ना कोई मच्छी है। लोग जेकर समझते होंगे तो फिर जो सुच्चा सिंह छोटेपुर 2017 के जिड़िया 100 सीटा मिलदियाँ नज़र आ रही, भी ना पहुँचते। नहीं, तुसी ये गल कह सकते हो कि देखो भावें रामू वाली साहब से, भावें बसपा से, भावें मंत्री बादल साहब से, हमेशा ही जिहड़ा पंजाब दे विच तीजी धिर ने इलैक्शन लड़े आ। और जेकर ये तुसी कह दो कि 2017 च असीं हार गए, नहीं, आम आदमी पार्टी एक मैं हार दे तक मैं क्या ओपोजिशन च 20 सीटां लेके मैं जिहड़ी गल कर रहा, तुसी कहंदे ना 100 तों 20 तों आ गए, मैं उह गल कहना चाहुंदे आपां 0 तों 20 ते आए आ, 100 तों 20 ते नहीं आए। जे असीं 100 ते सीगे तां तुसी कह सकदे हो कि 100 तों 20 चल गए, असीं 0 ते 20 ते आए आ। इलैक्शन तों पहलां तां सारे तुहाडे लीडर्स ओवर कॉन्फिडेंट सीगे कि असीं 100 सीटां तां किथे नहीं गईआं, मतलब असीं 99 वी नहीं लैके जावांगे, असीं तां 100 सीटां पक्का साडी झोली पैणगीआं। तुसीं कह रहे हो कि असीं 0 तों 20 ते आए आ। नहीं देखो, मैं जिहड़ी गल कहना चाहुंदा कि तुसीं इह देखो कि गलास अद्धा भरिआ जां गलास अद्धा खाली आ। जेकर तुसीं पॉजिटिव देखो तां साडी जिहड़ी प्राप्ति आ, मैं तुहानूं गल करके हटिआ, रामू वालिया साहब, मनप्रीत बादल जी जां होर कामरेड ने, बस भाई आ, उह कदी वी अपना खाता तक नहीं खोल सके। कुछ पार्टियां जिहड़ियां कुछ दे खुले ते मुड़ के उहनां दे तुसीं अज देख सकदे हो कि किन्ने परसेंटेज रह गई आ। आम आदमी पार्टी नूं लोक पंजाब विच भी प्यार करदे ने, अज गोवा विच वी असीं इलैक्शन लड़न जा रहे हां, उत्तराखंड विच इलैक्शन लड़न जा रहे हां, उत्तर प्रदेश विच लड़न जा रहे हां। साडी जिहड़ी आम आदमी पार्टी है, नैशनल पार्टी है, ये पूरे देश भर दे विच लोग जिहड़े इहनूं अपना भविख समझ रहे आ, लोग समझे कि जिहदे लई असीं अंदोलन कीते सी, जिहदे लई असीं कुरबानियां कीतियां सी, उह आजादी सानूं हुण आम आदमी पार्टी दे राज आण दे विच मिल सकदी। फिलहाल बाई दे अखाड़ा विच वेला हो चला एक छोटी जी ब्रेक लैन दा। साडे नाल अज बाई दे अखाड़ा विच मौजूद ने गढ़शंकर तो आम आदमी पार्टी दे MLA जय सिंह रोड़ी जी, इन्हां दे नाल तमाम मुद्दियां ते होर गलबात करांगे। फिलहाल रुकदे एक छोटी जी ब्रेक दे लई, तुसीं बने रहो साडे नाल। ब्रेक तो बाद एक बार फिर तो तुहाड़ा सारिआं दा स्वागत है। तुसीं वेख रहे हो बाई दा अखाड़ा ते साडे नाल अज मौजूद ने गढ़शंकर तो आम आदमी पार्टी दे MLA जय सिंह रोड़ी जी। सर, एक बार फिर तो स्वागत है तुहाड़ा ब्रेक तो बाद साझा टीवी ते। थैंक यू जी। पार्टी की हेर फेर की गल हो रही है, पार्टी की आइडियोलॉजी की गल हो रही है, गल तुहाडी करदे आ निजी तौर पर, MLA बनते हो गढ़शंकर तो आम आदमी पार्टी के, पहली बार सियासत तो किस तरीके माणे हैं पौने 5 सालों के? देखो, सियासत होनी चाहिए आ, सियासत अपने होटल खोलण दी, अपने ढाबे खोलण दी, अपने स्कूल खोलण दी, अपने पेट्रोल पंप लाण दी, अपने पट्ठे लाण दी नहीं होनी चाहिए दी। क्योंकि लोगों ने चुनिया उन्होंने दुख तकलीफा दे लई सानू, और जदों कोई काम नूं आंदा, क्योंकि तुसीं जेकर ग्राउंड लैवल ते जाओ लोगों के हालात बड़े नाजुक आ, उन्हां कोल अज इलाज करवाण दे लई
ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਲੋਕ ਬਿਜਲੀ ਦਾ ਬਿੱਲ ਦੇਣ ਲਈ ਹਜ਼ਾਰਾਂ ਰੁਪਏ ਜਿਹੜੇ ਆ ਉਹ ਕਿਸੇ ਕੋਲ ਹੱਥ ਅਧਾਰੇ ਫੜ ਰਹੇ ਆ। ਮਹਿੰਗਾਈ ਦੇ ਕਾਰਨ ਜਿਹੜੇ ਆ ਭੈਣਾਂ ਨੂੰ ਜਿਹੜਾ ਅੱਜ ਘਰ ਚਲਾਉਣਾ ਕਿੰਨਾ ਮੁਸ਼ਕਿਲ ਹੋ ਚੁੱਕਿਆ ਆ। 2 ਸਾਲ ਕਰੋਨਾ ਦੇ ਬੀਤੇ ਆ ਅਤੇ ਉਹਦੇ ਵਿੱਚ ਲੋਕਾਂ ਦਾ ਉਹ ਸੰਤਾਪ ਮੈਂ ਦੇਖਿਆ ਕਿ ਲੋਕਾਂ ਕੋਲ ਨਾ ਦਵਾਈ, ਨਾ ਪੜ੍ਹਾਈ, ਨਾ ਕਮਾਈ ਅਤੇ ਨਾ ਬਿਜਲੀ ਦੇ ਬਿੱਲ, ਪਰ ਸਰਕਾਰਾਂ ਨੇ ਉਹਨਾਂ ਦਾ ਕਚੁੰਬਰ ਕੱਟ ਕੇ ਰੱਖਿਆ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਸਾਡੇ ਕੋਲ ਸੰਪਰਕ ਹੋ ਸਕਿਆ, ਜਿੰਨੇ ਅਗਰ ਅਸੀਂ ਮਿਲ ਸਕੀਏ, ਅਸੀਂ ਉਹਨਾਂ ਦੀ ਦਵਾਈ ਦਾ, ਪੜ੍ਹਾਈ ਦਾ, ਉਹਨਾਂ ਨੂੰ ਰੁਜ਼ਗਾਰ ਦੇਣ ਦਾ ਜਿਹੜੀ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੱਧ ਤੋਂ ਵੱਧ ਆਪਾਂ ਕਿਸੇ ਦਾ ਮਸਲਾ ਹੱਲ ਕਰ ਸਕੀਏ, ਔਰ ਕੀਤੇ ਵੀ ਆ, ਜਿੰਨੇ ਜੋਗੇ ਸੀਗੇ ਲੱਗੇ ਰਹੇ ਹਾਂ। ਔਰ ਇਹ ਕਿਤੇ ਨਾ ਕਿਤੇ ਜਦੋਂ ਕੋਈ ਆਉਂਦਾ ਜਿਹਨੂੰ ਆਪਾਂ ਕਹਿ ਦਈਏ ਘਬਰਾਉਣਾ ਮੈਂ ਹੈਗਾ, ਜਦੋਂ ਅਸੀਂ ਉਹਦੇ ਚਿਹਰੇ 'ਤੇ ਉਹ ਜਿਹੜਾ ਸਕੂਨ ਦੇਖਦੇ ਹਾਂ, ਉਹਦੇ ਨਾਲ ਆਪਣੇ ਮਨ ਨੂੰ ਬਹੁਤ ਸਕੂਨ ਮਿਲਦਾ। ਗੜਸ਼ੰਕਰ ਦੇ ਲੋਕ, ਗੜਸ਼ੰਕਰ ਦੀ ਜਨਤਾ ਖੁਸ਼ ਹੈ ਤੁਹਾਡੇ ਤੋਂ? ਸਾਰੇ ਲੋਕ ਕਦੀ ਖੁਸ਼ ਨਹੀਂ ਹੋਇਆ ਕਰਦੇ, ਸਾਰੇ ਕਦੀ ਨਹੀਂ। ਮੈਂ ਉਹੀ ਕਹਿ ਰਿਹਾ ਜੀ, ਮੈਂ ਕਹਿੰਦਾ ਹਾਂ ਠੀਕ ਆ। ਜਿਨ੍ਹਾਂ ਨੇ ਤਾਂ ਮੈਨੂੰ ਪਰਖਿਆ, ਜਿਹੜੇ ਤਾਂ ਮੇਰੇ ਨਾਲ ਮਿਲੇ ਆ, ਉਹਨਾਂ ਨੂੰ ਤਾਂ ਕਹਿਤਾ, ਕਿਉਂਕਿ ਮੈਂ ਜਦੋਂ ਇਲੈਕਸ਼ਨ ਲੜ ਰਿਹਾ ਸੀ ਅਤੇ ਇਲੈਕਸ਼ਨ ਦੇ ਵਿੱਚ ਮੈਂ ਸਟੇਜ 'ਤੇ ਇੱਕ ਗੱਲ ਹਮੇਸ਼ਾ ਕਿਹਾ ਕਰਦਾ ਸੀ ਕਿ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਉਹਨਾਂ ਨੂੰ ਪਛਤਾਉਣਾ ਨਹੀਂ ਪਵੇਗਾ, ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਨੂੰ ਮਨ 'ਚ ਕਿਤੇ ਨਾ ਕਿਤੇ ਜ਼ਰੂਰ ਪਛਤਾਵਾ ਹੋਵੇਗਾ, ਯਾਰ ਮੁੰਡਾ ਤਾਂ ਬਹੁਤ ਚੰਗਾ ਸੀ, ਅਸੀਂ ਐਵੇਂ ਨੇ ਇਹਨੂੰ ਪਾਈ, ਹੈ ਨਾ। ਅਤੇ ਉਹ ਜਾਣੀ ਕਿ ਮੇਰੇ ਕੋਲ ਲੋਕ ਆਉਂਦੇ ਵੀ ਆ, ਜਿੱਦਾਂ ਕਿਸੇ ਦੇ ਕਿਸੇ ਏਜੰਟ ਕੋਲ ਪੈਸੇ ਫਸ ਗਏ ਅਤੇ ਮੈਨੂੰ ਪੂਰਾ ਯਾਦ ਆ ਕਿ 13 ਲੱਖ ਰੁਪਏ ਮੈਂ ਉਹਦਾ ਵਾਪਸ ਕਰਾਇਆ, ਅਤੇ ਜਦੋਂ ਉਹਦੇ ਪੈਸੇ ਪੂਸੇ ਮਿਲ ਗਏ, ਉਹ ਹਫ਼ਤੇ ਬਾਅਦ ਫਿਰ ਮੇਰੇ ਕੋਲ ਆਇਆ, ਕਹਿੰਦਾ ਯਾਰ ਤੁਸੀਂ ਸਾਡੇ ਪਿੰਡ ਕਹਿ ਕੇ ਗਏ ਸੀਗੇ ਵੀ ਜਿਹਨੇ ਨਹੀਂ ਪਛਤਾਇਆ, ਕਹਿੰਦਾ ਸੱਚੀ ਅਸੀਂ ਪਛਤਾਉਂਦੇ ਵੀ ਹਾਂ ਪਰ ਪਰਮਾਤਮਾ ਧੰਨਵਾਦ ਵੀ ਕਰਦੇ ਹਾਂ ਕਿ ਵੋਟ ਤੈਨੂੰ ਭਾਵੇਂ ਨਹੀਂ ਪਾਈ, ਜਦੋਂ ਤੂੰ ਸਾਡੇ ਕੋਲ ਅਸੀਂ ਤੇਰੇ ਕੋਲ ਆਏ ਹਾਂ, ਤੁਸੀਂ ਸਾਨੂੰ ਨਾ ਪਾਰਟੀ ਪੁੱਛੀ ਨਾ ਕੋਈ ਹੋਰ ਪੁੱਛਿਆ, ਸਿੱਧਾ ਸਾਡਾ ਕੰਮ ਕਰਵਾਤਾ। ਯਾਨੀ ਕਹਿਣ ਦਾ ਭਾਵ ਇਹ ਆ ਕਿ 100% ਲੋਕ ਤਾਂ ਕਦੀ ਪਰਮਾਤਮਾ ਤੋਂ ਵੀ ਖੁਸ਼ ਨਹੀਂ ਹੋ ਸਕਦੇ, ਪਰ ਅਸੀਂ ਆਪਣੇ ਤਨ ਦਿਲੋਂ ਜਿਹੜਾ ਆ ਮਨੋ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਲੋੜਵੰਦ ਹੈ ਉਹਦੀ ਮਦਦ ਕੀਤੀ ਜਾਵੇ। ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਪਿਆਰ ਜਤਾਇਆ, ਉਹ ਵੀ ਮੈਨੂੰ ਲੱਗਦਾ ਕਿ ਅੱਜ ਕਈ ਲੋਕ ਨੇ ਜਿਹੜੇ ਖੁਸ਼ ਨਹੀਂ ਨੇ। ਨਹੀਂ, ਮੈਂ ਤੁਹਾਨੂੰ ਗੱਲ ਕਰ ਰਿਹਾ, 100% ਤਾਂ ਜਿਹੜਾ ਪਾਈਆਂ ਉਹ ਤਾਂ ਖੁਸ਼ ਨੇ, ਜਿਨ੍ਹਾਂ ਨੇ ਨਹੀਂ ਪਾਈਆਂ ਅੱਜ ਪਛਤਾ ਰਹੇ ਨੇ ਕਿ ਅਸੀਂ ਕਿਉਂ ਨਹੀਂ ਪਾਈ, ਲੇਕਿਨ ਜਿਨ੍ਹਾਂ ਨੇ ਪਾਈਆਂ ਅੱਜ ਉਹ ਵੀ ਕਹਿ ਰਹੇ ਨੇ ਕਿ ਅਸੀਂ ਕਿਉਂ ਪਾਈ। ਨਹੀਂ ਦੇਖੋ, ਉਹ ਨਹੀਂ ਗੱਲ ਹੁੰਦੀ, ਕਿਉਂਕਿ ਵੋਟ ਤਾਂ ਕਦੇ ਨਾ ਕਦੇ ਹਮੇਸ਼ਾ ਕਿਸੇ ਨਾ ਕਿਸੇ ਨੂੰ ਪਾਣੀ ਹੁੰਦੀ ਹੈ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਹਰੇਕ ਦਾ ਹੀ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਈਏ, ਔਰ ਜੇਕਰ ਅਸੀਂ ਕਿਤੇ ਵੀ ਉਹਨਾਂ ਦੇ ਕੰਮ ਆ ਸਕੀਏ ਤਾਂ ਕਰੀਏ, ਅਤੇ ਖਾਸ ਕਰਕੇ ਆਪਣੇ ਇਲਾਕੇ ਦੀ ਜਿਹੜੀ ਆਵਾਜ਼ ਆ ਉਹ ਭਾਵੇਂ ਸੋਸ਼ਲ ਮੀਡੀਆ 'ਤੇ ਆ, ਭਾਵੇਂ ਗੜਸ਼ੰਕਰ ਦੀਆਂ ਸੜਕਾਂ 'ਤੇ ਆ, ਭਾਵੇਂ ਹੁਸ਼ਿਆਰਪੁਰ ਸਾਡਾ ਜ਼ਿਲ੍ਹਾ ਉੱਥੇ ਦਫ਼ਤਰ ਦੇ ਵਿੱਚ ਆ, ਭਾਵੇਂ ਪੰਜਾਬ ਦੀ ਵਿਧਾਨ ਸਭਾ ਆ, ਅਸੀਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਦਲਿਤਾਂ ਦੀ, ਛੋਟੇ ਵਪਾਰੀਆਂ ਦੀ, ਦੁਕਾਨਦਾਰ ਦੀ, ਮਹਿਲਾਵਾਂ ਦੀ, ਵਪਾਰੀਆਂ ਦੀ ਆਵਾਜ਼ ਨੂੰ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੁੱਦੇ ਉਹਨਾਂ ਦੇ ਚੁੱਕੇ ਆ ਔਰ ਹੱਲ ਵੀ ਕਰਵਾਏ ਆ। ਹਰਪਾਲ ਚੀਮਾ ਜੀ ਹੋ ਗਏ, ਭਗਵੰਤ ਮਾਨ ਹੋ ਗਏ, ਹੁਣ ਦਿੱਲੀ ਤੋਂ ਕਮਾਂਡ ਇੱਥੇ ਲਿਆਉਣ ਦੀ ਗੱਲ ਹੁੰਦੀ ਹੈ, ਫਿਰ ਕਿਸ ਤਰੀਕੇ ਦੇ ਨਾਲ ਹੈ ਕਿ ਐਕਸੈਪਟੈਂਸ ਹੀ ਨਹੀਂ ਹੋ ਰਹੀ ਤੁਹਾਡੇ ਆਪਣੇ ਲੋਕਾਂ ਦੇ ਵਿੱਚ, ਤੁਹਾਡੇ ਆਪਣੇ ਹੀ ਨੇਤਾਵਾਂ ਦੀ ਐਕਸੈਪਟੈਂਸ ਨਹੀਂ ਹੋ ਰਹੀ? ਹਰਪਾਲ ਚੀਮਾ ਜੀ ਹੈ, ਉਹਨਾਂ ਦੀ ਐਕਸੈਪਟੈਂਸ ਨਹੀਂ ਚੰਗੀ ਤਰ੍ਹਾਂ ਹੋਈ, ਭਗਵੰਤ ਮਾਨ ਆਏ ਉਹਨਾਂ ਦੀ ਐਕਸੈਪਟੈਂਸ ਨਹੀਂ ਹੋਈ, ਕਿਉਂ? ਤੁਸੀਂ ਕਿੱਦਾਂ ਦੀ ਐਕਸੈਪਟੈਂਸ ਚਾਹੁੰਦੇ ਹੋ? ਬਿਲਕੁਲ ਤੁਹਾਡੀ ਪਾਰਟੀ ਦੇ ਲੀਡਰਸ ਐਕਸੈਪਟ ਹੀ ਨਹੀਂ ਕਰਨਾ ਚਾਹੁੰਦੇ? ਨਹੀਂ ਦੇਖੋ, ਜੇ ਕੋਈ ਨਹੀਂ ਕਰਨਾ ਚਾਹੁੰਦਾ ਉਹ ਤਾਂ ਆਪਣਾ ਵਿਅਕਤੀ ਵਿਸ਼ੇਸ਼ ਹੋਊਗਾ। ਅਸੀਂ ਤਾਂ ਹਮੇਸ਼ਾ ਜਿਹੜਾ ਆ ਡਿਸਿਪਲਿਨ ਦੇ ਵਿੱਚ ਮੈਂ ਜਿਹੜਾ ਵਿਸ਼ਵਾਸ ਰੱਖਦਾ, ਪਾਰਟੀ ਜਿਹਨੂੰ ਵੀ ਪ੍ਰਧਾਨ ਬਣਾਉਂਦੀ ਆ, ਜਿਹਨੂੰ ਵੀ ਕੋਈ ਹੋਰ ਇੱਦਾਂ, ਆਪਾਂ ਤਾਂ ਪਾਰਟੀ ਦੇ ਹਮੇਸ਼ਾ ਡਿਸਿਪਲਿਨ 'ਚ ਰਹੇ ਹਾਂ, ਔਰ ਉਹੀ ਪਰਿਵਾਰ ਹਮੇਸ਼ਾ ਅੱਗੇ ਵੱਧਦਾ ਫੁੱਲਦਾ ਆ ਜਿਸ ਪਰਿਵਾਰ ਦੇ ਵਿੱਚ ਏਕਤਾ ਹੋਵੇ, ਜਿਸ ਪਰਿਵਾਰ ਦੇ ਵਿੱਚ ਲੀਡਰ ਮੰਨਣ ਦੀ ਆਦਤ ਹੋਵੇ। ਜੇਕਰ ਮੈਂ ਆਪਣੇ ਲੀਡਰ ਨੂੰ ਲੀਡਰ ਨਹੀਂ ਮੰਨੂਗਾ ਤਾਂ ਮੈਨੂੰ ਲੀਡਰ ਕੌਣ ਅੱਗੇ ਮੰਨੂਗਾ? ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਵਿੱਚ ਏਕਤਾ ਹੈ? ਨਹੀਂ, ਕਿਉਂ ਨਹੀਂ ਹੈ? ਤੁਸੀਂ ਦੂਜਿਆਂ 'ਤੇ ਤਾਂ ਅਸੀਂ ਉਂਗਲਾਂ ਚੱਕਦੇ ਹਾਂ, ਸ਼੍ਰੋਮਣੀ ਅਕਾਲੀ ਦਲ 'ਤੇ ਉਂਗਲ ਚੱਕੀ ਜਾ ਰਹੀ ਹੈ, ਆਮ ਆਦਮੀ ਪਾਰਟੀ ਵੱਲੋਂ ਕਾਂਗਰਸ 'ਤੇ ਚੱਕੀ ਜਾ ਰਹੀ ਹੈ, ਜਿਹੜੇ ਤੁਹਾਡੇ ਅੰਦਰ ਦੇ ਹੀ ਤੁਹਾਡੇ ਪਾਰਟੀ ਦੇ ਵਰਕਰਸ, ਪਾਰਟੀ ਦੇ ਲੀਡਰ ਤੁਹਾਡੀ ਪਾਰਟੀ 'ਤੇ ਉਂਗਲਾਂ ਚੱਕ ਰਹੇ, ਉਹਨਾਂ ਦਾ ਜਵਾਬ ਕੌਣ ਦਊਗਾ? ਇਹੀ ਤਾਂ ਡੈਮੋਕ੍ਰੇਸੀ ਆ, ਜੇ ਸਾਡੀ ਕੋਈ ਕਮੀ ਹੈ ਤਾਂ ਸਾਡਾ ਵਰਕਰ ਸਾਨੂੰ ਕਹਿ ਸਕਦਾ, ਉਹਨਾਂ ਪਾਰਟੀਆਂ ਕਹਿ ਸਕਦਾ ਕਿਸੇ ਨੂੰ ਕੁਛ, ਉਹ ਤਾਂ ਚੱਕ ਕੇ ਬਾਹਰ ਮਾਰਦੇ ਨੇ ਉਸੇ ਟਾਈਮ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਸਾਡੀ ਆਮ ਆਦਮੀ ਪਾਰਟੀ ਜਿਹੜੀ ਆ ਬਿਲਕੁਲ ਫਰੈਸ਼, ਬਿਲਕੁਲ ਨਵੀਂ ਪਾਰਟੀ ਆ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਊਨਤਾਈਆਂ ਵੀ ਹੋਣਗੀਆਂ, ਕਈ ਸਾਡੇ ਕੋਲੋਂ ਗਲਤੀਆਂ ਵੀ ਹੋਈਆਂ ਹੋਣਗੀਆਂ, ਪਰ ਸਾਡੀ ਨੀਤ ਸਾਫ਼ ਆ, ਅਸੀਂ ਜਿਹੜਾ ਆ ਪੰਜਾਬ ਨੂੰ, ਆਪਣੇ ਦੇਸ਼ ਨੂੰ ਉੱਦਾਂ ਦਾ ਬਣਾਉਣਾ ਚਾਹੁੰਦੇ ਜਿੱਦਾਂ ਦਾ ਸਾਡੇ ਸ਼ਹੀਦਾਂ ਨੇ ਸੋਚਿਆ ਸੀ, ਜਿੱਦਾਂ ਦਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਸੋਚਿਆ ਸੀ, ਅਸੀਂ ਉੱਦਾਂ ਦਾ ਆਪਣਾ ਦੇਸ਼ ਬਣਾਉਣਾ ਚਾਹੁੰਦੇ ਹਾਂ ਕਿ ਜਿੱਥੇ ਸਾਰੇ ਬਰਾਬਰ ਹੋਣ। ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਕਹਿਣਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭੀ ਕੋ ਅੰਨ, ਛੋਟ ਬਟ ਸਭ ਸੰਬਸੀ ਰਵਿਦਾਸ ਰਹੇ ਪ੍ਰਸੰਨ। ਅਸੀਂ ਆਪਣੇ ਉਹਨਾਂ ਗੁਰੂਆਂ ਪੀਰਾਂ ਦੇ ਜਿਹੜੇ ਉਹ ਕਹੇ ਹੋਏ ਬੋਲ ਨੇ ਉਹਨਾਂ ਦੇ ਉੱਤੇ ਜਿਹੜਾ ਖਰਾ ਉਤਰਨਾ ਚਾਹੁੰਦੇ, ਉੱਦਾਂ ਦਾ ਆਪਣਾ ਦੇਸ਼ ਬਣਾਉਣਾ ਚਾਹੁੰਦੇ ਹਾਂ। ਹੁਣ 2022 ਦੀਆਂ ਚੋਣਾਂ ਮੁੜ ਤੋਂ ਲੜਨ ਦਾ ਇਰਾਦਾ? ਬਿਲਕੁਲ, ਡਟ ਕੇ ਲੜਾਂਗੇ। ਪੱਕਾ ਹੈ ਕਿ ਦੁਬਾਰਾ ਗੜਸ਼ੰਕਰ ਤੋਂ ਚੋਣ ਲੜਨ ਜਾ ਰਹੇ ਹੋ ਤੁਸੀਂ? ਬਿਲਕੁਲ ਲੜਨ ਜਾ ਰਹੇ ਹਾਂ।
साफ कंध ते लिख दिता वो कहते आम आदमी पार्टी की 2022 सरकार बनाने जा रहे हैं वो कहते कांग्रेस भी देख लिया 2017 च भी लाल पीलियां हुई हैं रोड़ी साहब नहीं हूँ वह साफ स्पष्ट है ना पहला स्पष्ट नहीं लिखा जी इस बार स्पष्ट लिखता क्योंकि पहला लोगों ने कंधा पर भी लिखोगा ही चाहता है पंजाब कैप्टन की सरकार देख लिया उन्होंने वो पिछली बार देखा कि अब की बार बादल सरकार वो भी लोगों देख चुके लोग की कहें साढ़े नारे ना की होगा जो लोगों का नारा वो सुनो ना लोगों की आवाज़ की आ लोग कहें असी कांग्रेस भी देख ली असी अकाली भी देख ले इस बार कहते झाड़ू वाले देखने ये लोगों का नारा आया नारा तो यही कह रहे कि लोगों का नारा तो 2017 च भी मैं जी गल कहनी चाह रहा मेरी गल समझो गल घुमाओ ना नहीं मैं घुमा नहीं रही यही नारा 2017 च भी दिता गया गल घुमा रहे हो 2017 में भी दिता गया 2017 च क्यों नहीं सरकार बनी नहीं बनी असी नवे सी लोग सानू जिहड़े आ चैक करना चाहते सी पहला विरोधी धिर च बिठाना चाहते सी लोगों की मर्जी होंदी आ और थोड़े मीडिया दे रास्ते प्रिंट मीडिया रास्ते तुसीं ही लोगों दस्या कि आम आदमी पार्टी ने जिहड़ी विरोधी धिर की भूमिका आ बाखूबी निभाई आ सब तो वध प्रश्न जिहड़े विधानसभा दे विच आम आदमी पार्टी तुहाडी जवाब तो सवाल तुहाडी जवाब तो सवाल तुसीं कहा लोकी सानू देखना चाहते सी सानू जज करना चाहते सी 20 सीटां दे के तुहानू ओपोजिशन ते पंजाब दी जनता ने बिठा दिता वह भी चो तुसीं अपने मुँह चो दसो किन्ने MLA रह गए जिहड़े बाद चो हौली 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 हर किसी पार्टी दे विच टपूसी मारन वास्ते मैं तुहानू इही ते कह के हटिया कि व्यक्ति विशेष नूं तुसीं किहड़े थर्मामीटर नाल तुसीं चैक कर लोगे कोई है को थर्मामीटर मैं इही गल कहणी चाहुंदा मेरा सवाल पंजाब दी जनता विश्वास किवें करे आम लोगों की जी विश्वास कर चुके हैं तुम ये ना कहो भी किमें करे वो कर चुके हैं लोगों ने मन बना लिया है तो नहीं लगता रोड़ी साहब पिछली बार की तरह इस बार भी ओवर कॉन्फिडेंट हो नहीं ओवर कॉन्फिडेंट नहीं है पर सानू विश्वास जरूर आ असी जिहड़ा क्योंकि हुण जिवें बिजली अंदोलन चलिया असी डोर टू डोर कल्ले कल्ले घर जाके आए हैं लोगों ने सानू इको गल कही आ कि तुम आ गए हो वेलकम ना भी आते जिहड़े कट्टड़ कांग्रेस ने कट्टड़ अकाली दल ने उन्हां दी मैं गबाडिंग कर रहा सानू जिहड़े होर पार्टियां विच भी ने वो कहिंदे आपां तुहाडे ते कोई एहसान नहीं करना असी एक बार तुहानू मौका जरूर देना पंजाब दे लोक चाहुंदे ने कि असी अकाली कांग्रसी ये रवायती पार्टियां नू 75 साल मौका दिता उहदे नाल ना तां उहनां दे बच्चे की पढ़ाई हो सकी बच्चे बाहर जा रहे हैं उहनां दे नाल उहनां दे जिहड़े परिवार के मुखी ने जिहड़े कोई बुजुर्ग हो गए ने उहनां दा इलाज नहीं हो सकिया प्राइवेट हस्पताल चल जाओ 1 लाख रुपया पहला मंग करदे ने जमा करा दिओ बाकी फिर बस गल करदे आ अज बिजली दे बिल 2 साल करोना लंघ के गया लोगों को एवरेज बिल भेज दते वो सरकार देख चुके ने वो कहिंदे तुहाडी सरकार भी असीं देखी है कि मजदूरों के खाते तुसीं 10-10 हज़ार रुपया पाया तुसीं बिजली के लोगों के बिल माफ़ किए पीने वाला पानी फ्री दिता तुसीं एजुकेशन बच्चों को दी है तुहाडे टीचर जिहड़े बाहरलियां यूनीवर्सिटियां जाके उत्थे वो अपने ट्रेनिंग लैके आते हैं साडी पार्टी की आइडियोलॉजी साडी पार्टी का कम देख चुके ने सानूं मौका देने जा रहे हैं पिछली बार कमांड सांभण लई संजय सिंह नूं पंजाब बुलाया गया सी इस बार कौन आ रहा है जरनैल सिंह जी नूं तो पहले ही बुला लिया गया दिल्ली तो पंजाब इस बार दिल्ली तो कौन आ रहा है क्योंकि फैसला तो हाईकमांड ने लेना पंजाब की स्टेट यूनिट के हाथ में तो कुछ भी नहीं दिता होया केजरीवाल जी ने देखो पार्टी जिहड़ी साडी नैशनल पार्टी आ इहदे विच PAC साडी बैठदी आ पंजाब दे साडी कोर कमेटी आ कोर कमेटी दे फैसले जिहड़े PAC नूं भेजे जांदे आ PAC उहनां ते करदी आ जे तां कोई तुसीं इह नहीं गल कह सकदे कि पंजाब दी सुणी जांदी पंजाब दे विच जिन्ने भी अज तक विधानसभा दे सैशन होए आ पंजाब दा कोई प्रोटेस्ट आ पंजाब दा कोई संगठन दे विच आ उह पंजाब नूं सुणिया जांदा और सच्ची गल इह च कोई दोरा में भी गलत भी की सुणिया जांदा अमन अरोड़ा जी हले तुहाडे मौजूदा MLA ने ते बहुत पुराने लीडर ने और सियासतदान भी बहुत पुराने ने उन्होंने साढ़े नाल हले 2 दिन पहला इंटरव्यू दे विच गल कबूली है कि हाँ वो जिहड़ा सिंगल हैंड देना चाहिए पार्टी वालों हाईकमांड वालों पंजाब नूं अज तक नहीं दिता गया दिता सी सिंगल हैंड 2019 दिता सीगा दिता सी की बनिया फिर कहण दा भाव की आ कि पार्टी जिहड़ी हमेशा जिहड़ी नैशनल पार्टियां ने वो चलनी ही चाहिए हाईकमांड होनी चाहिए आ क्योंकि मैं कहा मैं प्रधान हो गए मैं प्रधान इदां गल नहीं चलदी हुंदी पार्टी पार्टी होंगी है पार्टी के जो लेकिन कहते तो यही ने पार्टी के मैं प्रधान हर कोई कहता मैं प्रधान बनना चाहना नहीं फिर वो बन नहीं ना पाते फिर जो बनना है तो पार्टी नाल जो डिसिप्लिन ही रहना चाहिए भगवंत मान के हक चो जो पार्टी उन्होंने मुख्यमंत्री का चेहरा ऐलान दी है अरविंद केजरीवाल जी साढ़े राष्ट्रीय प्रधान ने भगवंत मान जी साढ़े पंजाब के प्रधान ने उन्हों की रहनमाइट के हेठ जोड़ा आ आम आदमी पार्टी 2022 का इलेक्शन लड़ेगी और जितूगी गरंटेड आ क्यों नहीं मुकाबला त्रिकोणा या दो पार्टियां दे विच साडा मुकाबला ना तो कांग्रेस नाल ते साडा ना अकाली दल नाल किदे नाल कल्ले लड़ रहे हो तो कल्ले जीतोगे साडा मुकाबला भुखमरी नाल साडा मुकाबला भ्रिष्टाचार नाल साडा मुकाबला जिहड़ियां इन्हां ने अज तक पंजाब नूं लुट्टिया पुट्टिया उहदे नाल पंजाब की बेरोजगारी नाल नशेखोरी नाल साडा मुकाबला आ इन्हां पार्टी दा 2 चेहरे आ इहदा 2 परिवार इक दा 1 टब्बर हो चुक्या आ इन्हां नाल हुण कोई मुकाबला नहीं है साडा मुकाबला जिहड़ियां इन्हां दी नीतियां आ उहनां नाल
ਸ਼੍ਰੋਮਣੀ ਅਕਾਲੀ ਦਲ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਨਾਲ ਸਾਡਾ ਕੋਈ ਮੁਕਾਬਲਾ ਨਹੀਂ, ਸਿਰਫ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਰਸਸ ਕਾਂਗਰਸ ਹੀ ਚੱਲਿਆ ਆ ਸਕਦਾ, ਉਹੀ ਹੋ ਰਹੇਗਾ ਕਿਉਂਕਿ ਆਮ ਆਦਮੀ ਪਾਰਟੀ ਤਾਂ ਹਵਾ ਦੇ ਝੋਂਕੇ ਵਾਂਗ ਹੈ, ਆਈ ਤੇ ਗਈ। ਇਹੀ ਗੱਲ ਸ਼ੀਲਾ ਦੀਕਸ਼ਿਤ ਨੇ ਕਹੀ ਸੀ, ਕਹਿੰਦੀ ਕੌਣ ਹੈ ਅਰਵਿੰਦ ਕੇਜਰੀਵਾਲ, ਕਹਿੰਦੇ ਇੱਥੇ ਅਮਰੂਦਾਂ ਨੂੰ ਕੌਣ ਪੁੱਛਦਾ, 0 ਸੀਟ ਆਈ ਸੀ ਉਹਨਾਂ ਦੀ ਅਤੇ ਇਹ 3 ਨੰਬਰ 'ਤੇ ਆਈ ਸੀ ਪਿਛਲੀ ਵਾਰ, ਅਤੇ ਹੁਣ ਦੇਖਦੇ ਹਾਂ ਪੰਜਾਬ ਦੇ ਲੋਕ ਇਹਨਾਂ ਨੂੰ ਕਿੱਥੇ ਬਿਠਾਉਂਦੇ ਆ। ਜੇਕਰ ਅਸੀਂ ਗੱਲ ਕਰੀਏ ਕਾਂਗਰਸ ਦੇ ਅੰਦਰੂਨੀ ਕਲੇਸ਼ ਦੀ, ਇਸ ਟਾਈਮ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅਤੇ ਕੀ ਕਹਿਣਾ ਚਾਹੋਗੇ, ਕਿਉਂਕਿ ਸਿੱਧੂ ਵਰਸਿਸ ਕੈਪਟਨ ਸਾਹਿਬ ਦਾ ਜੋ ਸ਼ੁਰੂ ਤੋਂ ਚੱਲਦਾ ਆ ਰਿਹਾ ਪਿਛਲੇ 5 ਸਾਲਾਂ ਤੋਂ, ਹੁਣ ਸਿੱਧੂ ਸਾਹਿਬ ਦੇ ਪ੍ਰਧਾਨ ਬਣਨ ਤੋਂ ਬਾਅਦ ਉਹ ਕੁਝ ਜ਼ਿਆਦਾ ਹੀ ਹਵਾ ਦੇ ਵਿੱਚ ਤੇਜ਼ ਹੋ ਗਿਆ। ਦੇਖੋ ਕਾਂਗਰਸ ਹਾਸ਼ੀਏ 'ਤੇ ਜਾ ਚੁੱਕੀ ਹੈ, ਕਾਂਗਰਸ ਸਿਫਰ 'ਤੇ ਜਾ ਚੁੱਕੀ ਹੈ, ਕਾਂਗਰਸ ਪੰਜਾਬ ਵਿੱਚ ਖਤਮ ਹੋ ਚੁੱਕੀ ਹੈ। ਉਹਨੂੰ ਕਾਂਗਰਸ ਨੂੰ ਖਤਮ ਕਰਨ ਵਾਲਾ ਕੋਈ ਹੋਰ ਨਹੀਂ, ਕਾਂਗਰਸਮੈਨ ਹੀ ਆਪਣੇ, ਕਿਉਂਕਿ ਇਹਨਾਂ ਨੇ 4.5 ਸਾਲ ਜਿਹੜੇ ਇਹਨਾਂ ਦੇ ਬੀਤੇ ਆ, ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਵਾਅਦਾ ਕੋਈ ਵੀ ਪੂਰਾ ਨਹੀਂ ਕੀਤਾ। ਅੱਜ ਕਾਂਗਰਸ ਦੇ ਹੀ ਮੁੱਖ ਮੰਤਰੀ ਨੂੰ, ਕਾਂਗਰਸ ਦੇ ਹੀ ਮੰਤਰੀ, ਕਾਂਗਰਸ ਦੇ ਹੀ MLA ਉਹਨਾਂ ਦੇ ਖਿਲਾਫ਼ ਜਿਹੜਾ ਆ ਉਹ ਦਰਵਾਜ਼ਾ ਖੋਲ੍ਹੀ ਬੈਠੇ ਨੇ। ਉਹ ਕਹਿੰਦੇ ਨੇ ਕਿ ਅਸੀਂ ਕਿਹੜੇ ਮੂੰਹ ਲੈ ਕੇ ਪਿੰਡਾਂ 'ਚ ਜਾਈਏ, ਕਿਹੜੀਆਂ ਗੱਲਾਂ ਲੈ ਕੇ ਅਸੀਂ ਸ਼ਹਿਰਾਂ 'ਚ ਜਾਈਏ, ਅਸੀਂ ਦੱਸੀਏ ਕੀ ਕਿ ਅਸੀਂ ਕੀਤਾ ਕੀ ਆ। ਕਹਿੰਦੇ ਤੁਸੀਂ ਸੁਣੇ ਹੋਣੇ ਉਹਨਾਂ ਦੇ MLA ਦੇ ਵੀ ਬਿਆਨ, ਤੁਹਾਡੇ ਚੈਨਲ 'ਤੇ ਮੈਂ ਸੁਣੇ ਆ, ਉਹ ਕਹਿੰਦੇ 4.5 ਸਾਲ 'ਚ ਸਾਡੇ ਤਾਂ ਲੋਕਾਂ ਨੇ ਕਹਿੰਦੇ ਹੱਥ ਖੜ੍ਹੇ ਕਰਾਤੇ ਕਿ ਤੁਹਾਡੇ ਮੁੱਖ ਮੰਤਰੀ ਸਾਹਿਬ ਅੰਦਰੋਂ ਨਹੀਂ ਨਿਕਲਦੇ। ਅਤੇ ਕੱਲ੍ਹ ਪਰਸੋਂ ਜੇ ਤੁਸੀਂ ਦੇਖਿਆ ਹੋਣਾ ਕਿ ਉਹ ਕੁਛ ਬਣਾ ਰਹੇ ਸੀ ਖਾਣਾ ਪਲੇਅਰਾਂ ਦੇ ਲਈ, ਲੋਕਾਂ ਨੇ ਪੁੱਛਿਆ ਫੇਸਬੁੱਕ 'ਤੇ ਬੜਾ ਚੱਲਿਆ ਸੋਸ਼ਲ ਮੀਡੀਆ 'ਤੇ ਕੀ ਬਣਾ ਰਹੇ ਆ, ਉਹ ਕਹਿੰਦੇ ਉਹੀ ਬਣਾ ਰਹੇ ਜੋ 2017 ਲੋਕਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਆਖਰੀ ਸਵਾਲ ਜਾਣ ਤੋਂ ਪਹਿਲਾਂ ਕਿ ਕਿੰਨੇ ਕੁ ਨੰਬਰ ਦੇਣਾ ਚਾਹੋਗੇ ਪੰਜਾਬ ਦੀ ਕਾਂਗਰਸ ਸਰਕਾਰ ਨੂੰ ਇੰਜ 5 ਸਾਲਾਂ ਦੇ ਲਈ? ਨੰਬਰ ਮੈਂ ਕੀ ਦੇਣੇ ਜੀ, ਨੰਬਰ ਲੋਕ ਦੇ ਚੁੱਕੇ ਨੇ, ਕਿਉਂਕਿ ਮੈਂ ਨੰਬਰ ਦੇਣ ਵਾਲਾ ਕੋਈ ਨਹੀਂ ਬਣਦਾ, ਪਰ ਲੋਕਾਂ ਨੇ ਇਹਨਾਂ ਨੂੰ 0 ਨੰਬਰ ਦਿੱਤਾ ਹੈ। ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਗੜਸ਼ੰਕਰ ਤੋਂ MLA ਜੈ ਸਿੰਘ ਰੋੜੀ ਜੀ, ਜਿਨ੍ਹਾਂ ਨੇ ਤਮਾਮ ਮੁੱਦਿਆਂ ਨੂੰ ਲੈ ਕੇ 2022 ਦੀਆਂ ਚੋਣਾਂ ਲੈ ਕੇ ਅਤੇ ਆਪਣੀ ਪਾਰਟੀ ਦੇ ਏਜੰਡੇ ਨੂੰ ਲੈ ਕੇ ਵੀ ਸਾਡੇ ਨਾਲ ਗੱਲਬਾਤ ਕਰੀ। ਹਰ ਵਾਰ ਦੀ ਤਰ੍ਹਾਂ ਆਮ ਆਦਮੀ ਪਾਰਟੀ ਇਸ ਵਾਰ ਵੀ ਆਪਣੀ ਜਿੱਤ ਦਾ ਦਾਅਵਾ ਜ਼ਰੂਰ ਖੋਲ੍ਹ ਰਹੀ ਹੈ, ਲੇਕਿਨ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ 2022 ਦੇ ਵਿੱਚ ਪੰਜਾਬ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ। ਸਰ ਬਹੁਤ ਬਹੁਤ ਧੰਨਵਾਦ ਆਪਣਾ। ਮਿਹਰਬਾਨੀ, ਥੈਂਕ ਯੂ ਜੀ ਪ੍ਰਭਾਨੀ ਅਨੀਜਾ ਜੀ, ਬਹੁਤ ਥੈਂਕ ਯੂ, ਥੈਂਕ ਯੂ ਤੁਹਾਡਾ। ਦੇਸ਼ ਵਿਦੇਸ਼ ਦੀ ਤਮਾਮ ਖਬਰਾਂ ਦੇ ਲਈ ਤੁਸੀਂ ਬਣੇ ਰਹੋ ਸਾਂਝਾ TV ਦੇ ਨਾਲ। ਮੈਂ ਦੋ ਇਜਾਜ਼ਤ, ਸਤਿ ਸ਼੍ਰੀ ਅਕਾਲ।